अभ्यास नहीं हो सकते। संसारिक रिश्तों भी मजबूत करने वास्ते साढ़े अंदर तरस होना बहुत ज्यादा जरूरी है। प्रभु यीशु मसीह ऐदा दे लोगों को प्यार नहीं करते जिन्हां दे अंदर तरस की भावना नहीं होती। तरस की फीलिंग एक जो लोगों के नाल एक चंगा संबंध अगर असीं बनाना चाहते हैं ना, तो तरस की भावना इटा के गारे का काम करती। जिदा आप इटा गारे के नाल आप बिल्डिंग नूं खड़ा करते हैं ना, इतने साड़ी एक चंगी शख्सियत एक चंगा करैक्टर बिल्डअप होता है जो साडे अंदर की है चंगे गुण होंगे। और इन्होंने चंगे गुणों के एक चंगा गुण है दूजे उत्ते तरस करना, दयालु होना दूसरे उत्ते दया करना। सब बोले आमीन। हालेलुया। ते प्रभु यीशु मसीह इदां दे लोगों नूं बहुत नफरत करते हैं जिहड़े सख्त दिल लोग ने, कठोर दिल ने, जिन्हां दे दिल विच दूसरे उत्ते दया नहीं आउंदी, जिन्हां दे मन दूसरे दे वास्ते पिघलते नहीं गए। परमेश्वर इहो जे लोगों नूं बहुत ज्यादा नफरत करते हैं। एक वचन पढ़िए जरा, मरकुस दी अंजील 3 ओदे 1 वचन तो पढ़िए जरा। जिन्हें भी मिल गया है मैं चाहूंगी कि उच्ची आवाज दे विच इस वचन नूं पढ़िए। प्रभु यीशु मसीह ने खास एक चेतावनी दित्ती है कि अजिहे लोग जिहड़े सख्त दिल दे ने उन्हां दा जिहड़ा अंत आ उह बहुत माड़ा होगा। और दूसरी गल, प्रभु यीशु मसीह इदां दे लोगों तो बहुत नफरत करदे आ कि उन्हां नूं इदां दे लोगों ते बहुत ज्यादा गुस्सा आउंदा है जिन्हां दे दिलां विच दया नहीं है, जिन्हां दे दिलां विच तरस नहीं है, जिन्हां दे दिलां दे विच क्षमा नहीं है, जिन्हां दे दिलां दे विच एक दूसरे वास्ते प्यार नहीं है। अजीजो, साडा तरस साढ़े अंदर एक भावना होनी चाहिए है कि असं दूसरे दे की करना तरस करना, भुखिया नूं खाना खवाना, प्यासियां नूं पानी पिलाना, जिन्हां दे जिहड़े नंगे ने उन्हां नूं कपड़े देने, उन्हां दे अनाथां दे सिर उत्ते अपना हाथ रखना। कि कदे तुहाडे सामने कोई ऐसा दा व्यक्ति आया जिहड़ा दुखी सीगा ते तुसीं उहदे कोल अपना मुंह मोड़ लिया, कि कदे तुहाडे सामने ऐसा दा कोई व्यक्ति आया कि उह भुखा सीगा पर तुसीं उहनूं रोटी नहीं दित्ती, ਸਾਡੇ ਕੋਲ ਇੱਦਾਂ ਦਾ ਕੋਈ ਵਿਅਕਤੀ ਆਇਆ ਜਦੋਂ ਪਿਆਸ ਲੱਗੀ ਸੀਗੀ ਤੇ ਤੁਸੀਂ ਉਹਨੂੰ ਪਾਣੀ ਨਹੀਂ ਪੀਣ ਨੂੰ ਦਿੱਤਾ, ਤੁਸੀਂ ਕੋਲ ਦੀ ਲੰਘ ਗਏ। ਮੈਨੂੰ ਯਾਦ ਹੈ ਇੱਕ ਵਾਰੀ ਅਸੀਂ ਗੁਰਦਾਸਪੁਰ ਤੋਂ ਆ ਰਹੇ ਸੀਗੇ, ਮੇਰਾ ਬ੍ਰਦਰ ਸੀਗਾ ਔਰ ਅਸੀਂ ਨਾਲ ਸਾਰੀ ਟੀਮ ਸੀਗੀ। ਅਸੀਂ ਇੱਕ ਮੀਟਿੰਗ ਤੋਂ ਆ ਰਹੇ ਸੀ, ਸਵੇਰ ਦੇ 5 ਵੱਜ ਗਏ ਸੀਗੇ ਤੇ ਅਸੀਂ ਉੱਥੋਂ ਦੀ ਗੁਜ਼ਰ ਰਹੇ ਸੀ ਰੋਡ ਤੋਂ, ਅਸੀਂ ਉੱਥੇ ਇੱਕ ਐਕਸੀਡੈਂਟ ਦੇਖਿਆ। ਪਹਿਲਾਂ ਅਸੀਂ ਉੱਥੋਂ ਨਿਕਲ ਗਏ, ਅਸੀਂ ਜਦੋਂ ਉੱਥੋਂ ਨਿਕਲ ਗਏ ਨਾਲ ਦੀ ਤਾਂ ਬ੍ਰਦਰ ਨੇ ਕਿਹਾ ਉਹ ਐਕਸੀਡੈਂਟ ਹੋਇਆ, ਚਲੋ ਆਪਾਂ ਲੇਟ ਹੁੰਦੇ ਆਪਾਂ ਚੱਲੀਏ। ਜਦੋਂ ਥੋੜ੍ਹੇ ਅੱਗੇ ਗਏ, ਮਤਲਬ ਕਿ ਸਿਰਫ ਅਜੇ 10 ਕਦਮ ਅੱਗੇ ਗਏ, ਇੱਕਦਮ ਉਹਨੇ ਬ੍ਰੇਕ ਮਾਰੀ, ਉਹਨੇ ਬੈਕ ਕਰ ਲਈ ਗੱਡੀ ਕਿ ਆਪਾਂ ਦੇਖੀਏ ਕੌਣ ਆ ਉਹਦੇ ਵਿੱਚ। ਤਾਂ ਅਸੀਂ ਜਦੋਂ ਉੱਥੇ ਪਹੁੰਚੇ ਤੇ ਉੱਥੇ ਇੱਕ ਲੇਡੀ ਸੀਗੀ ਜਿਹੜੀ ਪਾਣੀ ਮੰਗ ਰਹੀ ਸੀ। ਫਟਾਫਟ ਆਪਣੀ ਗੱਡੀ ਦੇ ਵਿੱਚੋਂ ਪਾਣੀ ਕੱਢਿਆ, ਉਹਦੇ ਮੂੰਹ ਵਿੱਚ ਪਾਣੀ ਪਿਆ, ਉਹਦੇ ਵਿੱਚ ਇੱਕ ਬੰਦਾ ਇੰਨਾ ਮਰ ਗਿਆ ਸੀਗਾ। ਤਾਂ ਇੱਕ 2-3 ਜਣੇ ਬਚੇ ਸੀਗੇ ਔਰ ਇੱਕ ਦੀ ਡੈਥ ਹੋ ਗਈ ਸੀ ਉੱਥੇ। ਤਾਂ ਉਸੇ ਟਾਈਮ ਅਸੀਂ ਉੱਥੇ ਜਦੋਂ ਰੁਕੇ, ਉਹਨਾਂ ਨੂੰ ਪੁੱਛਿਆ, ਫੋਨ ਕੀਤੇ 1-2 ਜਣਿਆਂ ਨੂੰ, ਔਰ ਸਾਨੂੰ ਦੇਖ ਕੇ ਬੜੀ ਭੀੜ ਉੱਥੇ ਇਕੱਠੀ ਹੋ ਗਈ ਤੇ ਉਹਨਾਂ ਦੀ ਹੈਲਪ ਜਿਹੜੀ ਉਸੇ ਟਾਈਮ ਹੋ ਗਈ। ਔਰ ਲੇਕਿਨ ਅਗਰ ਅਸੀਂ ਉੱਥੋਂ ਗੁਜ਼ਰ ਜਾਂਦੇ ਤਾਂ ਇਹ ਬਹੁਤ ਦੁੱਖ ਦੀ ਗੱਲ ਸੀਗੀ, ਕਿਉਂਕਿ ਉੱਥੇ ਇੱਕ ਵਿਅਕਤੀ ਪਾਣੀ ਨੂੰ ਤਰਸ ਰਿਹਾ ਹੈ ਨਾ। ਅਸੀਂ ਕੋਲ ਦੀ ਲੰਘ ਗਏ ਕਿ ਛੱਡੋ ਆਪਾਂ ਕੀ ਲੈਣਾ ਹੈ ਨਾ। ਤੇ ਤੁਸੀਂ ਕਹਿ ਲਓ ਕਿ ਮੈਂ ਆਪਣੀ ਲਾਈਫ ਵਿੱਚ ਮੈਨੂੰ ਜਦੋਂ ਖੂਨ ਕੋਈ ਚੀਜ਼ ਬਲੱਡ ਵਗੈਰਾ ਕਿਸੇ ਦਾ ਨਿਕਲੇ ਤਾਂ ਮੈਂ ਤੋਂ ਦੇਖ ਰਹੀ ਹੁੰਦੀ ਹਾਂ ਉਹ ਚੀਜ਼ਾਂ, ਬਟ ਪਤਾ ਨਹੀਂ ਪਰਮੇਸ਼ਰ ਨੇ ਉਸ ਟਾਈਮ ਮੈਨੂੰ ਇੰਨਾ ਫਸਲ ਦਿੱਤਾ, ਇੰਨੀ ਸਾਂਦਰਾ ਦਿੱਤੀ। ਇੱਕ ਜਿਹੜੀ ਭੈਣ ਸੀਗੀ ਉਹਦਾ ਮੂੰਹ ਸਾਰਾ ਫਟ ਗਿਆ ਸੀ, ਉਹਦਾ ਜਿਹੜਾ ਬੋਲ ਸੀਗੇ ਉਹਦੇ ਲਿਪਸ ਫਟ ਗਏ ਸੀਗੇ, ਤਾਂ ਮੈਂ ਉਹਦੇ ਮੂੰਹ ਦੇ ਵਿੱਚ ਪਾਣੀ ਪਾਇਆ। ਉਹ ਪਤਾ ਨਹੀਂ ਕਿੱਥੋਂ ਇੱਦਾਂ ਦੀ ਸਾਂਦਰਾ ਖਾਈ
कि मैनू तो डर नहीं लगा और लहू लुहान सी बॉडी ओदी खून ही खून सीगा पर परमेश्वर ने फसल दिता चीजा अगर साढ़े अंदर असि दूजा लिए करते हैं बाइबल लिखा ना प्रभु यीशु मसीह परमेश्वर के कलाम च लिखा कि परमेश्वर तुम्हें जो आके पूछा गया ना कि तू पानी पिलाया सी भुखिया रोटी दिती सी ना तुसी अगर कहो कि हाँ प्रभु असि दिती सी प्रभु पूछा कि तुसी कहो गे प्रभु असि तेन तो असि नहीं दिता है ना तुसी तो प्रभु थोड़ा गे साढ़े को खान वास्ते तो प्रभु की कह गए कि जो तुसी किसी भुखे रोटी दिती तो समझ लो तुसी मैनु दिती जेकर तुसी एक प्यासे नु पानी पिलाया तो समझ लो तुसी मैनु पिलाया क्योंकि रब ने डायरेक्ट नहीं आ जाना पर रब ने इंसान नु बनाया मनुख नु किने बनाया परमेश्वर ने अपने स्वरूप ते बनाया अपने वर्गा बनाया और परमेश्वर अपने बनाए हुए मनुख नु बहुत प्यार करता है जो तुसी किसी एक दे नाल जिहड़ा परमेश्वर वर्गा है जिहनु परमेश्वर ने बनाया है जेकर तुसी इदां दे किसी बंदे दी मदद करदे आ तो तुसी समझ लो खुद परमेश्वर दी ही खिमत है परमेश्वर पूछ रहा भी असि के नफरत कर रहे जे सा एक दूसरे उ दया नहीं आती अपने आप हाथ रख के कहो कि मैं दूसरे से तरस करने वाला है या नहीं है जे नहीं करते तो थोड़े लिए शब्द कि परमेश्वर तुम नफरत करता है जब तुम किसी से दया नहीं आती जे तुसी पासा वट के लंघ जाने जे तुसी किसी दुखी नूं देख के अखां बंद कर लैंदे आ कि मैं क्यों उहदी मदद करा अज बड़े इस दुनिया दे इदां दे लोक आ जिहड़े बहुत प्रेयर करन वाले आ बड़े आत्मिक आ चर्च जाके की प्रार्थना करके रोजे रख के कि तुहानूं ब्लैसिंग मिल जूगी बोलो माइया ना लगदा कि बस मैं चर्च ही आउणा ते मैं प्रेयर करनी आ ते रब ने खुश हो जाणा चंगा करे कि नहीं जुमे दोष लाने उस सुके हाथ वाले मनुख नु आखिया विचाले खड़ा हो फिर ओने उना तो पूछया कि सब्बत दे दिन भला करना जोग है या बुरा करना जान बचानी या जान मारनी पर ओ चुप ही रहे तद ओने उना उना दी सख्त दिली दे कारण उदास होके उना वल क्रोध नाल चुपेरे नजर की हालेलुया हालेलुया ओने एक मनुख नु उठा लिया जेदा हाथ सुक्का पिया सी ओने पूछया धार्मिक विद्वानां नूं शास्त्रियां नूं वो अपने आप नूं रब नूं मन्नण वालियां नूं वो कहिंदा भी हुण इहनूं ठीक करना सबत दे दिन सही है कि गलत है कुछ उपर उन्होंने कोई जवाब भी नहीं दिता भला करना चाहिदा कि शर्म मननी चाहिदी कि तुसी बैठे दवाई करी जाओ प्रेयर ही करी जाओ ना अगर किसी नूं हैल्प दी लोड़ आ ते उठ के उहदी मदद भी करो जो भुखा है रोटी भी खवाओ जे कि पैसे है थोड़े जे कि मदद कर दो कुछ नहीं होगा बहुत सारे इदा के लोग है जेडे धार्मिक कहते अस बहुत प्रेयर करते हैं असि रोजे रखते हैं असं चर्च जाने असं सेवा करते हैं तो दिल के बदी है दिल में गुस्सा है दिल में नफरत है दिल के लड़ाइया है ताे दिल तरस तो परमेश्वर के घर च भेंट लगे परमेश्वर ने काइन की भेंट को रिजेक्ट कर दिता और परमेश्वर ने हाबिल की भेंट को
स्वीकार किया क्योंकि काइन जरा सी ना उस सख्त दिल का बंद से दिल में चर्च नहीं जो तो पता लगा कहता परमेश्वर ने मेरे भरा अच्छा परमेश्वर मेरे भरा मेरे न बद के प्यार करता परमेश्वर इना ज्यादा करता है मेरा घट करता ओनू अपने भरा गुस्सा आया उन्हें अपने भरा से पूरा दर्शन किया और बेरहमी कतल करके जमीन दब दिता पूरा दर्शन आया कि मेरा ही खून आ मेरा ही भरा आया कि तुम लगता है कि इनी सख्त दिली दूसरे के प्रति नफरत रख के तुम रब तो बरकत पालोगे कि इदा लगता है लगता तुम कि तुम लगता है कि इदा तुम बरकत मिल जाएगी कि तुम लगता है इदा तुम बरकत मिल जाएगी इदा तुम बरकत नहीं मिलती लगा हावल मार दूंगा तो मैं ब्लैसिंग मिल जूगी बाइबल कहते कायन का हाल एंड जरा कायन का बहुत खतरनाक से तो एंड खतरनाक होगा जेकर तुम दयालु नहीं है इतने एक बंदा आ जेदा बेचारा अपाही सा प्रभु यीशु जी पूछते हैं कहते इन एदा भला करना सही है या गलत है मतलब उन्होंने सोच की है शरण मनो बंदा मरदा मर चुके जो बंदा है ना ये मनुख जरा परमेश्वर का ही रूप है ठीक है बाइबल पढ़ने वाले हैं बचन पढ़ने वाले हैं चर्च जाने वाले हैं पर परमेश्वर के बनाए हुए लोगों का नफरत कर दो भक्ति सही होगी ताकि भक्ति की है व्यर्थ तुम कोई फायदा नहीं तुम कोई फायदा नहीं है परमेश्वर के घर आने का मत्ती 9 और 13 वचन च लिखा कि परमेश्वर बलिदान के नाल नहीं परमेश्वर दया के नाल प्रसन्न होता है सब बोले हालेलुया रब कहना प्रसन्न होता दया नाल जे रब नु खुश करना ना तो भेंटा ना नहीं खुश होना मैं जे रब नु खुश करना तो अपने दुश्मन से दया करो हालेलुया अपने सौन वाले लिए प्रार्थना करो जिन्होंने तुम अपमानित किया उन्होंने ब्लैस करो तद फिर स्वर्ग तो रब तुम बरकत देगा क्यों मैं गाला कर दे मैं भी कटूंगा उन्हें माड़ा किया तो मैं भी करूंगा उन्हें मेरा लुटिया तो मैं 10 गुणा ज्यादा लुटूंगा उन्हें मैं हेरा फेरी की मैं 2 गुणा ज्यादा करूंगा दया बड़ी चाहती अंदर तरस होना चाहता है अभी जो अज मैं जो है अज जो मेरा करैक्टर है ना ये मेरा अज वाला वो वाला करैक्टर नहीं है जो मेरा पहला मेरे उस करैक्टर इन्नी को नफरत होंगी सी इन्ना को क्रोध होंदा सीगा अगर जाने अनजाने किसी बंदे ने मैनु कोई गलत शब्द बोल दिता ता समझ लो वो बंदा मेरी लाइफ की डिक्शनरी चो डिलीट हो गया मेरे को सेकंड चांस नहीं सी किसे नु देने दे मैं अपनी लाइफ में किसे बंदे नु किसे पैर भरा नु सेकंड चांस दिता ही नहीं जिस बंदे ने मिस्टेक करती वो मेरी लाइफ में चो ना डिलीट हो गया डिलीट करता हूं खत्म फिनिश पर जब मैं परमेश्वर के नजदीक गई जब मैं बहुत परमेश्वर के गहरे के चल गए प्रभु की प्रेजेंस के चल गए तो मेरा करैक्टर बदल गया मेरे अंदर परमेश्वर वाला सुभाव आ गया मेरे अंदर परमेश्वर वाला तरस आ गया अज जो लोग मैं सताते हैं ना या मैं कोई गाला करता या मेरे करैक्टर बारे कुछ बोलता या मैं कोई अपमानित करता या मैं कोई माड़े शब्द बोलता मैं उत्ते गुस्सा नहीं आता मैं उत्ते क्रोध नहीं आता मैं उत्ते तरस आता परमेश्वर पता क्योंकि वचन की कहना कहना जड़ा मेरे जड़ को छूंदा है वह मेरी अख की बुद्धि नहीं छूंदा मैं यह सोचती नहीं प्रभु इन्हें शराब बना प्रभु इन्हों माफ कर दे
ਕਿਤੇ ਮੈਨੂੰ ਮਾੜਾ ਕਹਿ ਕੇ ਪ੍ਰਭੂ ਇਹ ਦੁਖੀ ਨਾ ਹੋ ਜਾਣਾ, ਫਸ ਨਾ ਜਾਣ, ਪ੍ਰਭੂ ਇਹਨਾਂ ਨੂੰ ਮਾਫ਼ ਕਰ ਦੇ। ਕਿਉਂਕਿ ਤੁਹਾਡੇ ਅੰਦਰ ਕੀ ਆ, ਤਰਸ ਹੋਣਾ ਚਾਹੀਦਾ। ਯਿਸੂ ਮਸੀਹ ਦੇ ਜਿੰਨੀ ਸੇਵਕ ਆਈ ਸੀ ਨਾ, ਸਾਰੀ ਤਰਸ ਨਾਲ ਭਰੀ ਹੋਈ ਸੀ। ਤੁਹਾਨੂੰ ਪਤਾ ਜਦੋਂ ਮਨੁੱਖ ਨੇ ਪਾਪ ਕੀਤਾ, ਜਦੋਂ ਤੁਸੀਂ ਪਾਪ ਕੀਤਾ ਸਮਝ ਗਏ, ਤੁਹਾਡੇ ਉੱਤੇ ਇੱਕ ਸਜ਼ਾ ਹੋਣੀ ਸੀ, ਔਰ ਸਜ਼ਾ ਕੀ ਸੀ? ਮੌਤ, ਸਦਾ ਦੀ ਮੌਤ, ਹਮੇਸ਼ਾ ਦੀ ਮੌਤ। ਤੁਸੀਂ ਸਦਾ ਲਈ ਮਰ ਜਾਣਾ ਸੀਗਾ, ਪਰੰਤੂ ਤੁਹਾਡੇ ਪ੍ਰਭੂ ਯਿਸੂ ਮਸੀਹ ਨੇ ਤੁਹਾਡੀ ਮੌਤ ਨੂੰ ਆਪਣੇ ਉੱਤੇ ਲੈ ਲਿਆ, ਕਿਉਂਕਿ ਉਹਨੂੰ ਤੁਹਾਡੇ ਉੱਤੇ ਕੀ ਆਇਆ? ਤਰਸ ਆਇਆ। ਹਾਲੇਲੂਯਾ! ਕੀ ਆਇਆ ਤੁਹਾਡੇ ਉੱਤੇ? ਉਹਨੂੰ ਤਰਸ ਆਇਆ ਤੁਹਾਡੇ ਉੱਤੇ, ਉਹਦੇ ਮਨ ਦੇ ਵਿੱਚ ਤਰਸ ਆ ਗਿਆ, ਦਇਆ ਆ ਗਈ। ਉਹਨੇ ਆਪਣੇ ਪਿਤਾ ਨੂੰ ਕਿਹਾ, ਕਹਿੰਦਾ ਪਿਤਾ ਇਸ ਮਨੁੱਖ ਜਾਤੀ ਦਾ ਨਾਸ਼ ਨਾ ਕਰੋ। ਪੁਰਾਣੇ ਨਿਯਮ ਵਿੱਚ ਪਹਿਲਾਂ ਇੱਕ ਵਾਰੀ ਪਰਮੇਸ਼ਵਰ ਨੇ ਇਸ ਧਰਤੀ ਦਾ ਨਾਸ਼ ਕਰਤਾ ਸੀਗਾ, ਪਤਾ ਕਿਸੇ ਨੂੰ? ਪਤਾ ਕਿਹਨੂੰ ਕਿਹਨੂੰ ਪਤਾ? ਜਿਸ ਦਿਨ 40 ਦਿਨ 40 ਰਾਤਾਂ ਮੀਂਹ ਭਰਿਆ, ਉਸ ਦਿਨ ਇੱਕ ਵਾਰੀ ਪਰਮੇਸ਼ਵਰ ਇਸ ਧਰਤੀ ਦਾ ਨਾਸ਼ ਕਰ ਚੁੱਕਾ ਸੀ। ਉਹਨੇ ਆਪਣੇ ਪਿਤਾ ਨੂੰ ਕਿਹਾ, ਪਿਤਾ ਇਹਨਾਂ ਮਨੁੱਖਾਂ ਦਾ ਨਾਸ਼ ਨਾ ਕਰੋ, ਇਹਨਾਂ ਨੂੰ ਮਾਰੀ ਨਾ, ਇਹਨਾਂ ਦੇ ਬਦਲੇ ਮੈਂ ਮਰੂੰਗਾ, ਇਹਨਾਂ ਦੇ ਬਦਲੇ ਮੈਂ ਜਾਨ ਦਊਂਗਾ। ਉਹਨੇ ਤੁਹਾਡੇ ਔਰ ਮੇਰੇ ਉੱਤੇ ਤਰਸ ਕੀਤਾ। ਹਾਲੇਲੂਯਾ! ਤੁਸੀਂ ਉਸੇ ਪਰਮੇਸ਼ਵਰ ਦੇ ਬੱਚੇ ਆ, ਕਿਉਂ ਤੁਹਾਨੂੰ ਆਪਣੀਆਂ ਭੈਣਾਂ ਤੇ ਤਰਸ ਨਹੀਂ ਆਉਂਦਾ? ਕਿਉਂ ਤੁਹਾਨੂੰ ਆਪਣੇ ਭਰਾਵਾਂ ਤੇ ਤਰਸ ਨਹੀਂ ਆਉਂਦਾ? ਕਿਉਂ ਤੁਸੀਂ ਆਪਣੇ ਗੁਆਂਢੀਆਂ ਤੇ ਤਰਸ ਨਹੀਂ ਕਰਦੇ ਹੋ? ਕਿਉਂ ਤੁਸੀਂ ਲੜਾਈਆਂ ਕਰਦੇ ਆ, ਝਗੜੇ ਕਰਦੇ ਆ, ਈਰਖਾ ਕਰਦੇ ਆ, ਇੱਕ ਦੂਸਰੇ ਦੇ ਨਾਲ ਧੱਕਾ ਕਰਦੇ ਆ? ਕੀ ਤੁਹਾਡੇ ਕਰੈਕਟਰ ਦੇ ਵਿੱਚ ਤੁਹਾਡੇ ਪਿਓ ਵਾਲੇ ਗੁਣ ਹੈਗੇ? ਕੀ ਫਾਇਦਾ ਤੁਹਾਨੂੰ ਰੱਬ ਦੇ ਹੱਥ ਚੱਕਣ ਦਾ? ਕਹਿੰਦੇ ਹੈ ਪਿਤਾ ਮੈਂ ਸ਼ਮਾ ਕਰਨਾ, ਜੈਸੇ ਆਪਣੇ ਅਪਰਾਧੀਓ ਆਪਣੇ ਅਪਰਾਧੀਓ ਕੋ ਸ਼ਮਾ ਕੀਓ। ਫਿਰ ਪ੍ਰਭੂ ਹਮ ਪਰ ਦਇਆ ਕਰ, ਹੇ ਪਵਿੱਤਰ ਆਤਮਾ ਮੈਂ ਛੂ, ਹੇ ਪਵਿੱਤਰ ਆਤਮਾ ਮੁਝ ਤੇ ਅਨੁਗ੍ਰਹਿ ਕਰ। ਕਿਸ ਕੰਮ ਦਾ ਅਨੁਗ੍ਰਹਿ? ਕਿਸ ਕੰਮ ਦਾ ਉਹ ਅਭਿਸ਼ੇਕ ਜਦ ਨਫ਼ਰਤ ਦੇ ਨਾਲ ਤੁਹਾਡਾ ਸਰੀਰ ਬਦਲ ਗਿਆ, ਜਦ ਇੱਕ ਦੂਸਰੇ ਨੂੰ ਦੇਖ ਕੇ ਤੁਸੀਂ ਜਲ ਨਹੀਂ ਸਕਦੇ ਨਾ, ਕਿਵੇਂ ਮੇਰੀ ਅੱਖਾਂ ਤੋਂ ਇਹਨੂੰ ਪਰੇ ਕਰ ਦੋ, ਮੈਂ ਇਹਨੂੰ ਦੇਖ ਨਹੀਂ ਸਕਦਾ, ਇੰਨੀ ਨਫ਼ਰਤ। ਫਿਰ ਦਇਆ ਕਿੱਥੇ? ਫਿਰ ਅਨੁਗ੍ਰਹਿ ਕਿੱਥੇ ਤੁਹਾਡੇ ਉੱਤੇ? ਅਭਿਸ਼ੇਕ ਕਿੱਥੇ ਗਿਆ ਤੁਹਾਡਾ? ਅਸੀਂ ਸੋ ਬਾਈਬਲ ਕਹਿੰਦੀ ਹੈ, ਜਿਨ੍ਹਾਂ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਦੇ ਮੂੰਹ ਦੇ ਉੱਤੇ ਥੁੱਕਿਆ, ਜਿਨ੍ਹਾਂ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਨੂੰ ਮਾਰਿਆ ਗਿਆ, ਜਿਨ੍ਹਾਂ ਲੋਕਾਂ ਨੇ ਪ੍ਰਭੂ ਯਿਸੂ ਮਸੀਹ ਦੇ ਕੱਪੜੇ ਉਤਾਰ ਦਿੱਤੇ, ਉਹਦੇ ਕੱਪੜੇ ਲਾ ਲਏ, ਉਹਨਾਂ ਨੇ ਨੰਗਾ ਕਰ ਦਿੱਤਾ ਪ੍ਰਭੂ ਯਿਸੂ ਮਸੀਹ ਨੂੰ, ਸਲੀਬ ਦੇ ਉੱਤੇ ਨੰਗਾ ਕਰਕੇ ਲਟਕਾ ਦਿੱਤਾ। ਪਤਾ ਤਾਂ ਇਸ ਗੱਲ ਪਤਾ ਤਾਂ ਨੰਗਾ ਕੀਤਾ ਉਹਨੂੰ, ਉਹਦੇ ਮੂੰਹ ਤੇ ਥੁੱਕਿਆ, ਕਿਸੇ ਨੇ ਉਹਦੀ ਅੱਖਾਂ ਦੀ ਪੱਟੀ ਬੰਨ ਕੇ ਉਹਦੇ ਥੱਪੜ ਮਾਰ ਕੇ ਪੁੱਛਿਆ, ਕਹਿੰਦਾ ਜੇ ਤੂੰ ਰੱਬ ਦਾ ਕੋਈ ਭਵਿਸ਼ਵਕਤਾ ਹੈਗਾ ਨਾ, ਤੇ ਦੱਸ ਤੈਨੂੰ ਕਿਹਦੇ ਥੱਪੜ ਮਾਰੇ। ਬਸ ਅਗਰ ਇੱਕ ਸ਼ਬਦ ਹੋ ਕਿਸੇ ਦੇ ਬਦਲੇ ਮਾੜਾ ਪ੍ਰਯੋਗ ਦਿੱਤਾ, ਉਸੇ ਟਾਈਮ ਉਹਦਾ ਨਾਸ਼ ਹੋ ਜਾਣਾ ਸੀ, ਪਰ ਉਹਨੂੰ ਕੀ ਆਇਆ? ਬੋਲੇ ਸਮਝਣ, ਅੱਜ ਤੁਹਾਨੂੰ ਵੀ ਹੋਣਾ ਚਾਹੀਦਾ ਦੂਸਰਿਆਂ ਦੇ ਉੱਤੇ ਤਰਸ, ਤੁਹਾਡੇ ਮਨ ਦੇ ਵਿੱਚ ਵੀ ਤਰਸ ਆਉਣਾ ਚਾਹੀਦਾ। ਜੇਕਰ ਤੁਹਾਡੇ ਅੰਦਰ ਤਰਸ ਆ ਗਿਆ, ਸਭ ਲੋਕ ਤੁਹਾਡੇ ਅੰਦਰ ਯਿਸੂ ਮਸੀਹ ਦਾ ਕਰੈਕਟਰ ਆ ਗਿਆ, ਪਕਤਾਲੀ ਵਜਾ ਕੇ ਪਰਮੇਸ਼ਵਰ ਕਰ। ਵਿਧਵਾ ਔਰਤ ਨੂੰ ਦੇਖਿਆ, ਉਹ ਰੋਂਦੀ ਪਈ ਸੀ, ਉਹਨਾਂ ਨੂੰ ਉੱਤੇ ਤਰਸ ਆ ਗਿਆ। ਕੀ ਆ ਗਿਆ? ਕਹਿੰਦਾ ਕਿਉਂ ਰੋਂਦੀ ਪਈ ਆ? ਕਹਿੰਦੇ ਜੀ ਇਹਦਾ ਪੁੱਤ ਮਰ ਗਿਆ, ਜਵਾਨੀ ਦੇ ਟਾਈਮ ਘਰ ਵਾਲਾ ਮਰ ਗਿਆ, ਸਾਰੀ ਉਮਰ ਬੱਚਾ ਪਾਲਦੀ ਰਹੀ ਕਿ ਕੋਈ ਸਾਂਭੂਗਾ,
ਪੋਤਾ ਜੀ ਜਵਾਨ ਹੋਇਆ ਉਹ ਮਰ ਗਿਆ ਜੀ ਇਹ ਵਿਧਵਾ ਉਹਨੂੰ ਤਰਸ ਆ ਦੇਖੋ ਉਹਨੇ ਪ੍ਰਕਿਰਤੀ ਦੇ ਨਿਯਮ ਬਦਲ ਦਿੱਤੇ ਤਰਸ ਵਿੱਚ ਆ ਕੇ ਜਦੋਂ ਲਾਜ਼ਰ ਦੀ ਕਬਰ ਦਿੱਤੇ ਗਿਆ ਨਾ ਉਹਨੇ ਮਰੀਅਮ ਤੇ ਮਾਰਥਾ ਨੂੰ ਰੋਂਦੇ ਹੋਏ ਦੇਖਿਆ ਉਹਨੂੰ ਤਰਸ ਆ ਗਿਆ ਉਹਨੇ ਪ੍ਰਕਿਰਤੀ ਦੇ ਨਿਯਮ ਬਦਲ ਦਿੱਤੇ ਉਹਨੇ ਲਾਜ਼ਰ ਨੂੰ ਕਬਰ ਚੋਂ ਬਾਹਰ ਕੱਢ ਲਿਆ ਉਹਨੇ ਉਸ ਮੁਰਦੇ ਨੂੰ ਛੂਇਆ ਤੇ ਮੁਰਦਾ ਉਸੇ ਟਾਈਮ ਜ਼ਿੰਦਾ ਹੋ ਗਿਆ ਹਾਲੇਲੂਯਾ ਹਾਲੇਲੂਯਾ ਅੱਜ ਤੁਸੀਂ ਵੀ ਜੀ ਜੋ ਤਰਸ ਕਰਨਾ ਆਪਣੇ ਭੈਣ ਭਰਾਵਾਂ ਤੇ ਆਪਣੇ ਮਰੇ ਹੋਏ ਭੈਣ ਭਰਾਵਾਂ ਤੇ ਜਿਹੜੇ ਪਾਪ ਚ ਡਿੱਗੇ ਹੋਏ ਆ ਜਿਹੜੇ ਬੁਰਾਈ ਚ ਡਿੱਗੇ ਹੋਏ ਆ ਜਿਹੜੇ ਗਲਤ ਕੰਮਾਂ ਵਿੱਚ ਪਏ ਹੋਏ ਆ ਉਹਨਾਂ ਤੇ ਤਰਸ ਕਰੋ ਆ ਨਹੀਂ ਕਿ ਕੋਈ ਨਸ਼ੇ ਚ ਪਿਆ ਤੁਸੀਂ ਮੂੰਹ ਪਾਸਾ ਵੱਟ ਕੇ ਮੰਗ ਜੋ ਮੈਂ ਕੀ ਲੈਣਾ ਤੁਹਾਨੂੰ ਤਰਸ ਆਉਣਾ ਚਾਹੀਦਾ ਕਿ ਪ੍ਰਭੂ ਆ ਜਾਨ ਵੀ ਬਚ ਜਾਵੇ प्रार्थना कर रहे के प्रभु नरक में ना जा के मैं बचा कि तरस आता तरस आता तरस है अंदर जो नहीं है ਤੁਸੀਂ ਕੁਛ ਨਹੀਂ ਪਰਮੇਸ਼ਰ ਦੀਆਂ ਨਜ਼ਰਾਂ ਵਿੱਚ ਤੁਸੀਂ ਕੁਛ ਨਹੀਂ ਤੁਹਾਡਾ ਅੰਤ ਬੜਾ ਮਾੜਾ ਹੈ ਤੁਹਾਡਾ ਐਂਡ ਸਭ ਤੋਂ ਜ਼ਿਆਦਾ ਖਤਰਨਾਕ ਹੋਊਗਾ ਪਰ ਜੇ ਤੁਹਾਡੇ ਅੰਦਰ ਤਰਸ ਆ ਤੁਹਾਡੇ ਕਰੈਕਟਰ ਦੇ ਵਿੱਚ ਤਰਸ ਆ ਤੁਸੀਂ ਯਸੂ ਵਰਗੇ ਬਣੋਗੇ ਤੇ ਪਰਮੇਸ਼ਰ ਦੇ ਕੋਲ ਬਰਕਤ ਪਾਓਗੇ ਹਾਲੇਲੂਇਆ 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 ਅੱਜ ਤੋਂ ਤੁਹਾਡੇ ਮਨ ਵਿੱਚ ਕੀ ਹੋਣਾ ਚਾਹੀਦਾ ਤਰਸ ਹੋਣਾ ਚਾਹੀਦਾ ਤੁਸੀਂ ਕਦੇ ਵੀ ਕਿਸੇ ਵੀ ਬੰਦੇ ਨੂੰ ਜਿਹਨੂੰ ਹੈਲਪ ਦੀ ਲੋੜ ਆ ਅੱਜ ਆਪਣੀ ਡੈਰੀ ਤੇ ਗੱਲ ਨੋਟ ਕਰੋ ਸਾਰੇ ਜਣੇ ਲਿਖ ਲਓ ਦਿਲਾਂ ਤੇ ਲਿਖ ਲਓ ਜਿਸ ਵੀ ਬੰਦੇ ਨੂੰ ਤੁਹਾਡੀ ਹੈਲਪ ਦੀ ਲੋੜ ਆ ਤੁਸੀਂ ਉਹਦੀ ਹੈਲਪ ਕਰ ਸਕਦੇ ਆ ਤੇ ਉਹਦੀ ਹੈਲਪ ਤੁਸੀਂ ਕਰਨੀ ਆਮੇਨ ਆਮੇਨ ਜੇਕਰ ਇਦਾਂ ਨਹੀਂ ਹੋਣਾ ਚਾਹੀਦਾ ਤੁਹਾਡਾ ਕਿ ਉਦਾਂ ਤੁਸੀਂ ਤਿੰਨ ਤਿੰਨ ਚਾਰ ਚਾਰ ਘੰਟੇ ਦੁਆ ਕਰੋ ਤੇ ਕੋਈ ਤੁਹਾਡੇ ਤੋਂ ਮਦਦ ਮੰਗੇ ਤੇ ਤੁਸੀਂ ਕਰਨੀ ਕਦਰਾਓ ਮੈਂ ਇੱਥੋਂ ਨਹੀਂ ਹੂੰ ਮੈਂ ਨਹੀਂ ਕਰ ਸਕਦੀ ਮੈਂ ਤੁਹਾਡੇ ਲਈ ਦੁਆ ਕਰੂੰਗੀ ਰੱਬ ਤੁਹਾਡਾ ਭਲਾ ਕਰੇ ਤੇ ਤੇਰੇ ਤੋਂ ਨਹੀਂ ਹੁੰਦਾ ਤੂੰ ਆਪ ਨਹੀਂ ਕਰ ਸਕਦਾ ਤੂੰ ਆਪ ਨਹੀਂ ਕਰ ਸਕਦੀ ਤੁਸੀਂ ਕਰ ਸਕਦੇ ਆ ਅਗਰ ਤੁਸੀਂ ਕਰ ਸਕਦੇ ਆ ਤਾਂ ਕਦੇ ਨਾ ਨਾ ਕਰੋ ਜ਼ਰੂਰ रब तो गुस्सा चढ़ गया तुहानू पता ही है रब तो प्यार लेना के गुस्सा लेना प्यार लेना ते उहदे बनाए हुए लोगों नू प्यार करना और तुसी कहना पास्टर जी मेरी सस मेनू गाला मोह कढ़दी है ਹਨਾ ਮੇਰੀ ਸੱਸ ਮੈਨੂੰ ਬਹੁਤ ਤੰਗ ਕਰਦੀ ਹੈ ਤੇ ਪਾਸਟਰ ਜੀ ਮੈਂ ਉਹਨਾਂ ਕੀ ਪਿਆਰ ਕਰਾਂ ਪਿਛਲੇ ਹਫਤੇ ਇੱਕ ਬੇਟੀ ਆਈ ਸੀਗੀ ਸਾਡੇ ਕੋਲ ਮੇਰੇ ਕੋਲ ਉਹਨੂੰ ਮੈਂ ਇੱਕ ਗੱਲ ਸਿਖਾਈ ਕਹਿੰਦੀ ਮੇਰੇ ਸਹੁਰੇ ਬਹੁਤ ਤੰਗ ਕਰਦੇ ਆ ਮੈਂ ਕਿਹਾ ਵੀ ਹੁਣ ਕੀ ਕਰਨਾ ਤੂੰ ਕਹਿੰਦੀ ਜੀ ਮੈਂ ਤਲਾਕ ਤਲੂਕ ਤਾਂ ਲੈਣਾ ਨਿਗਾ ਪਰ ਇਹ ਵੀ ਮੈਂ ਤੰਗ ਬਹੁਤ ਆ ਮੈਨੂੰ ਸਮਝ ਨਹੀਂ ਲੱਗਦੀ ਮੈਂ ਕੀ ਕਰਾਂ ਮੈਂ ਕਿਹਾ ਜੇ ਤੂੰ ਨਹੀਂ ਛੱਡਣਾ ਤਾਂ ਫੇਰ ਕੰਮ ਕਰ ਕਹਿੰਦੀ ਪਾਸਟਰ ਜੋ ਤੁਸੀਂ ਕਹੋਗੇ ਮੈਂ ਉਹੀ ਕਰੂੰਗੀ ਮੈਂ ਕਿਹਾ ਤੂੰ ਜਾ ਕੇ ਨਾ ਸਾਰਾ ਘਰ ਦਾ ਕੰਮ ਕਰ ਆਪਣੀ ਸੱਸ ਨੂੰ ਮੰਜੇ ਤੇ ਬਿਠਾ ਦੇ ਇੰਨੀ ਸੇਵਾ ਕਰ ਇੰਨਾ ਸਾਰਾ ਕੁਛ ਆਪਣੇ ਹੱਥੀ ਕਰਨਾ ਸ਼ੁਰੂ ਕਰ ਦੇ ਤੇਰੇ ਹਾਲਾਤ ਬਦਲ ਜਾਣਗੇ ਹਾਲੇਲੂਇਆ ਤਰਸ ਨਾ ਭਰਜੋ ਕੀ ਭਰਜੋ ਤਰਸ ਨਾ ਭਰਜੋ ਬਸ ਦੂਜੇ ਨੂੰ ਦੇਖ ਕੇ ਤੁਹਾਨੂੰ ਤਰਸ ਹੀ ਆਉਣਾ ਚਾਹੀਦਾ ਗੁੱਸਾ ਨਹੀਂ ਹੋਣਾ ਚਾਹੀਦਾ ਸਮਝ ਗਏ ਹਾਲੇਲੂਇਆ ਹਾਲੇਲੂਇਆ ਉਹਦੇ ਵਿੱਚ ਇਹ ਦੇਖਿਆ ਕਰੋ ਇੱਥੇ ਯਸੂ ਕੀ ਦੇਖਿਆ ਕਰੋ ਯਸੂ ਤੁਹਾਨੂੰ ਕਿਸੇ ਨੇ ਕਾਲ ਕੀਤੀ ਮੈਨੂੰ ਤੁਹਾਡੀ ਹੈਲਪ ਦੀ ਲੋੜ ਆ ਤੁਸੀਂ ਸਮਝਿਆ ਕਰੋ ਯੇਸ਼ੂ ਦੀ ਕਾਲ ਆਈ ਆ ਕਿਉਂਕਿ ਯੇਸ਼ੂ ਦਾ ਬੇਟਾ ਹੈ ਉਹ ਯੇਸ਼ੂ ਦੀ ਬੇਟੀ ਆ ਉਹਨੇ ਕਿਹਾ ਆ ਮੈਨੂੰ ਹੈਲਪ ਦੀ ਲੋੜ ਆ ਤੁਸੀਂ ਨਾ ਨਹੀਂ ਕਰਨੀ ਕੀ ਨਹੀਂ ਕਰਨੀ ਬੋਲੋ ਮੈਂ ਨਾ ਨਹੀਂ ਕਰਨੀ ਜੇਕਰ ਤੁਹਾਡੇ ਅੰਦਰ ਯੇਸ਼ੂ ਦਾ ਸਵਾਲ ਹੈ ਹਾਲੇਲੂਇਆ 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 ਅੱਜ ਮੈਨੂੰ ਪਤਾ ਜਿੰਨੀ ਮਰਜ਼ੀ ਕੋਈ ਗਾਲਾਂ ਕੱਢ ਦੇਵੇ ਨਾ ਇੱਕ ਮਿੰਟ ਲੱਗਦਾ ਉਹਨੂੰ ਦੁਬਾਰਾ ਬੁਲਾਉਣ ਤੇ ਕਹਿੰਦੇ ਵੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਤੇ ਜੇ ਕਿਤੇ ਮੈਂ ਪਹਿਲਾਂ ਵਾਲੀ ਹੁੰਦੀ ਨਾ ਮੈਂ ਪਟਾਕੇ ਭਰ ਲੈਣੇ ਬੰਦੇ ਦੀ ਤੂੰ ਮੈਨੂੰ ਕਿਹਾ ਕਿੱਦਾਂ ਤੇਰੀ ਮਜਾਲ ਕੀ ਸੀ ਮੈਨੂੰ ਕਹਿਣ ਦੀ
ਮੈਨੂੰ ਤਾਂ ਮੈਂ ਇਹ ਕਰਾ ਦੂੰ ਉਹ ਕਰਾ ਦੂੰ ਪਰ ਜਦੋਂ ਯੂਜਸ ਆਇਆ ਕਰੈਕਟਰ ਬਦਲ ਗਿਆ ਪਰ ਮੇਰੇ ਅੰਦਰ ਯਸੂ ਸੀ ਆ ਔਰ ਯਸੂ ਸੀ ਕਿਸੇ ਬੱਚੇ ਕਰਾਉਂਦਾ ਯਸੂ ਸੀ ਕਿਸੇ ਦੇ ਨਾਲ ਮਾਰਾ ਕਰਦਾ ਯਸੂ ਸੀ ਕਹਿੰਦਾ ਇਹਨਾਂ ਦਾ ਭਲਾ ਕਰ ਬਸ ਇਹਨਾਂ ਨੂੰ ਕੀ ਕਰ ਦੋ ਮਾਫ਼ ਕਰ ਦੋ ਸ਼ਮਾ ਇਹਨਾਂ ਤੇ ਦਇਆ ਕਰੋ ਕਿ ਤੁਸੀਂ ਅੱਜ ਦਇਆ ਕਰਨ ਵਾਲੇ ਬਣੋਗੇ ਦਿਆਲੂ ਬਣਨ ਵਾਲੇ ਆ ਤਰਸ ਕਰਨ ਵਾਲੇ ਆ ਹਾਲੇਲੂਇਆ ਹਾਲੇਲੂਇਆ ਸਰਕ ਤੇ ਜਾਂਦੇ ਤੁਹਾਡਾ ਕਰੈਕਟਰ ਤੁਹਾਡੇ ਬਾਹਰ ਵੀ ਚਰਚ ਤੋਂ ਬਾਹਰ ਵੀ ਉਦਾਂ ਦਾ ਹੋਣਾ ਚਾਹੀਦਾ ਆਨੀ ਕੀ ਚਰਚ ਦੇ ਅੰਦਰ ਹਾਲੇਲੂਇਆ ਹਾਲੇਲੂਇਆ ਧੰਨਵਾਦ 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 ਕਰੇ ਚੱਕ ਪਾਡੇ ਉੱਧਰ ਮਾਰ ਚੱਕ ਕਪੜੇ ਉੱਧਰ ਮਾਰ ਹਨਾ ਇਹ ਸਵਾਲ ਹੀ ਤੁਹਾਡਾ ਹੋਣਾ ਚਾਹੀਦਾ ਸੋ ਖੁਦਾ ਤੁਹਾਨੂੰ ਇਹਨਾਂ ਬੱਚਿਆਂ ਤੋਂ ਬਣ ਸਕੇ।